Hello everyone, hope you all are doing good. Welcome to a new Unclogging video on helpful channel. Please support us by subscribing to our channel. So today it's our complaint site where we have been found that a sewage overflow at 2 points and the two manholes are overflowing and staff is trying to find out the blocked portion so we can unclog the sewer line and remove this overflow in the street. In this manhole, sewage is working and the level of sewage is down. This sewer line is not very much deep. It's about 1.5 feet depth. ਕੱਲ ਗਏ ਸੀ ਸਰ ਉਹ ਜਲਸੇ ਨਹੀਂ ਉਹ ਮੈਂ ਗਿਆ ਸੀ ਉਹ ਇੱਥੇ ਜੋ ਪੰਚਾਇਤ ਬੈਠੀ ਰਹੀ। ਅੱਛਾ ਉਹਨਾਂ ਨੇ ਯਾਰ ਮੁੰਡੇ ਜੱਫੀਆਂ ਪਾਈ ਜਾਂਦਾ ਕਿਹਨੂੰ ਮੁੰਡੇ ਮੇਰੇ ਨੂੰ ਉਹਨੂੰ ਜੱਫੀਆਂ ਪਾਈ ਜਾਂਦਾ और फ्लैक्स भी नहीं आती बस करो तो ਫਲੈਕਸ ਕੱਲ ਨੂੰ ਆ ਜਾਏਗੀ ਵੱਧ ਤੋਂ ਵੱਧ ਹੋਰ ਉਹ ਕਿਹੜਾ ਮਹੀਨਾ ਨਹੀਂ ਆਣੀ ਉਹ ਭਾਜੀ ਫੁੱਲ ਇਨਸਟਰਕਸ਼ਨ ਆ ਦੱਸਣਾ ਵਾ ਕੰਮ ਹੋ ਰਿਹਾ ਵਾਸਾਂ ਦੇ ਕਾਰਪੋਰੇਸ਼ਨ ਦੇ ਮਗਰ ਪੈ ਗਈ ਉਹਨੇ ਆਂਦਾ ਹੀ ਕਿਹਾ ਸਾਫ ਸੁਥਰਾ ਪੰਜਾਬ ਅੱਲਾ ਦੀ ਯਾਰ ਅੱਛਾ so this is the block portion and staff is trying to unclog this span. पलटा दे चल ठीक है तू तो भैन जो ਉਹਨੂੰ ਇੰਜਨ ਕੀ ਬਸ ਜੁਮਾ ਹੀ ਸਾਰੀ ਲਾ ਪਰ ਤੁਸੀਂ ਕਿੱਥੇ ਬਣਾਉਣ ਦੇਣੀ ਨੰਬਰ ਨਹੀਂ ਸਾਰੇ ਨੰਬਰ ਸਾਰੇ ਨੇ ਮੇਰੀ ਹਾਂ ਨੰਬਰ ਹਾਂ ਉਹ ਵੀ ਭਾਈ ਠੀਕ ਕੀ ਅੱਛਾ ਇਹਨੂੰ ਟਿਕਟੋਕ ਬਣਾ ਦਿਓ ਸੀਟਾਂ ਤਾਂ ਦੂਜੀ ਭਾਈ ਟਿਕਟੋਕ ਬੜੇ ਬਣਾਉਂਦਾ ਅੱਛਾ ਵੀ ਅਸੀਂ ਚਾਰ ਜਣੇ ਅੜੀ ਹਾਂਜੀ
ਇੱਥੇ ਵੀ 4 ਦਿਨ ਹੀ ਗਿਆ ਆਪਣੇ ਸਮਰਾਬਾਦ। ਇਹ ਉਹਨੇ ਇੱਥੇ ਗੇੜੇ ਗੂੜੇ ਨਹੀਂ ਇਹਨੇ ਮਾਰੇ। ਉਹ ਇੱਥੇ ਵੀ ਤਾਂ ਟ੍ਰਾਂਸਫਰ ਹੋ ਗਿਆ। ਕਹਿੰਦੇ ਦਫ਼ਤਰੇ ਆਇਓ, ਜਿੰਨੇ ਵੀ ਕੋਈ ਗੱਲ ਕਰਨੀ ਤਾਂ ਦਫ਼ਤਰੇ ਆਇਓ। ਇਹ ਲੈ ਗਿਆ ਤਾਂਹੀਓ ਫਿਰ ਜ਼ੋਰ ਲੱਗਾ ਹੋਇਆ। ਉਹ ਚੱਲ ਹੁਣ ਕੀ ਕਰ ਆਹ ਕੱਪੜਾ ਦਿਓ। ਜੇ ਆਰਡਰ ਕਰਾਉਣੇ ਤਾਂ ਦੱਸੋ, ਉਹਨੂੰ ਉੱਥੇ ਰੱਖ ਦਿਓ ਪੰਪ ਦੇ। ਕਹਿੰਦਾ ਏਡੀ ਸਾਹਿਬ ਨੇ ਸ਼ਿਆਦ ਨੇ ਕੀਤਾ ਨਾ ਫੋਨ ਕੱਲ, ਕਹਿੰਦਾ ਤੈਨੂੰ ਨੇ ਕਿਹਾ ਪੰਪ ਤੇ ਰਹਿਣਾ, ਤੂੰ ਉੱਥੇ ਰਹਿੰਦਾ ਹੀ ਨਹੀਂ। ਇੱਥੇ ਹੀ ਹੁੰਦੇ ਆ ਜਾ ਕਹਿੰਦਾ ਨਾ ਜੀ ਬੱਚਿਆਂ ਦਾ ਰਿਜੈਕਟ ਪਲਾਂਟਿੰਗ। ਇਹ ਮੈਨੂੰ ਘਰ ਜਾ ਕੇ ਕਹਿਣ ਲੱਗ ਪਏਗਾ ਜੀ, ਹੁਣ ਭੇਜੀ ਕਿ ਇਹਨਾਂ ਨੇ ਕੰਮ ਕੀਤੇ 2-3। ਨਹੀਂ ਸਰ ਜੀ After applying one time this metal wire, it has been removed now, and this rubbish and blockage has been struck with this wire. ਮੰਮਾ ਕਹਿੰਦੀ ਮੈਂ ਚੱਲ ਜਾਂਦੀ ਉੱਥੇ ਛਾਦੇ ਨੂੰ, ਕਹਿ ਕੇ ਉਹਨੇ ਛਾਦਾ ਮੈਨੂੰ ਜਾਣਦਾ, ਛਾਨੀ ਤੇ ਛਾਦਾ। ਆਹੋ ਮੈਂ ਕਿਹਾ ਉਹ ਨਹੀਂ ਇੱਧਰ ਹੁੰਦਾ, ਉਹ ਇੱਧਰ ਹੁੰਦਾ। ਕਹਿੰਦੀ ਇਹ ਅਫਸਰਾਂ ਨੂੰ ਆਪੀ ਕਰ ਲਏ। ਮੈਂ ਕਿਹਾ ਮਾਂ ਜਦੋਂ ਜਾਣਾ ਹੀ ਨਹੀਂ ਡਿਊਟੀ ਤਾਂ ਫਿਰ ਉਹ ਤਾਂ ਜਾਂਦਾ ਨਹੀਂ ਮੰਡੀ ਕਮਾਂਡਰ। ਉਧਰੋਂ ਵੀ ਆਰਡਰ ਖਤਮ ਹੋ ਗਏ। ਉਹ ਕਹਿੰਦੇ ਆਰਡਰ ਜਦੋਂ ਹੋਣਗੇ ਫਿਰ ਬੁਲਾ ਲਾਂਗੇ। ਤੇ ਸਾਡੇ ਕੋਲ ਵੀ ਤਾਂ ਵਰਕਸ਼ਾਪ 'ਚ ਕੰਮ ਕਰਦੇ ਹੀ ਪਏ ਆ, ਕਿੰਨੇ ਕੁ ਨੂੰ ਕਿਹਾ ਖਤਮ ਹੋ ਗਏ। ਉਹਨਾਂ ਨੇ ਆਪ ਕਿਹਾ ਜੀ, ਉਹੀ ਨਾ ਇਹਨੂੰ ਹੀ ਕਿਹਾ ਹੋਣਾ। ਇਹਨੂੰ ਉਹਨਾਂ ਨੇ ਕਿਹਾ ਕਿ ਤੂੰ ਲੇਟ ਆਉਣਾ। ਅਸਲ ਰੌਲਾ ਤਾਂ ਇਹੀ ਹੈ ਨਾ ਹਾਂ ਕਿ ਅੱਜ ਕੱਲ੍ਹ ਸਿਰਫ ਉਹਨਾਂ ਨੇ ਡਿਸਟਿਲਟਿੰਗ ਦਾ ਪੁੱਛਣਾ, ਜਿਹੜਾ ਡਿਸਟਿਲਟਿੰਗ ਤੇ ਨਹੀਂ ਆ ਰਿਹਾ ਉਹਦਾ ਕੀ ਫਾਇਦਾ। ਮੇਰਾ ਉਧਰੋਂ ਨਾਮ ਲਾਈਏ ਕਿ ਉਧਰੋਂ ਲਾਈਏ? ਉਧਰੋਂ ਮੈਂ ਕਿਹਾ ਫਾਰਗ ਹੋ ਕੇ ਮੈਂ ਆਇਆ And sewage is now start flowing. You can see that the overflow which was accumulated at this point has gone back into the manhole. By removing the waste from the manholes will make better the flow of sewage. The next span get blocked, and now staff is trying to unclog that span. ਬਸ ਸਾਡੇ ਘਰ ਆ ਚਲੀਏ। These are the guys who are picking the rubbish and the waste from door to door. Now sewage is also flowing from this manhole, and this span has also unclogged. ਆਹ ਜਿੱਦਾਂ ਦੀ ਬਣਾਉਣੀ ਮੂਵੀ ਉੱਦਾਂ ਦੀ ਨਹੀਂ ਬਣੀ। ਉਹ ਪਾਣੀ
All the sewage has gone back into the manholes. Now there is no more overflow in the street. Now only the remaining manholes will be desilted and the waste will be removed from the manholes. ਹੈ ਕਾਰਡ ਕਾਰਡ ਕੋਲ ਚੱਲਣਾ ਚੱਲਣਾ ਹੀ ਨਹੀਂ ਤੁਸੀਂ ਕਾਫੀ ਦੇਰ ਦਾ ਹੀ ਹੈ ਫਿਰ ਉਹ ਚਲਾਓ ਮੈਂ ਚਲਾ ਰਿਹਾ So that is all for today. Thank you very much for watching.